ਅੱਜ ਆਪਾਂ ਇੱਕ ਅਜਿਹੇ ਸਫ਼ਰ ਤੇ ਚੱਲ ਰਹੇ ਹਾਂ ਜਿਸ ਬਾਰੇ ਸੋਚ ਕੇ ਮਤਲਬ ਹਰ ਕੋਈ ਹੈਰਾਨ ਹੁੰਦਾ ਹੈ ਤੇ ਕਈ ਵਾਰ ਥੋੜਾ ਡਰ ਵੀ ਜਾਂਦਾ ਹੈ ਕਿ ਮੌਤ ਤੋਂ ਬਾਅਦ ਕੀ ਹੁੰਦਾ ਹੈ। ਸਾਡੇ ਕੋਲ ਇਸ ਵਿਸ਼ੇ ਤੇ ਬਹੁਤ ਹੀ ਦਿਲਚਸਪ ਸਰੋਤ ਨੇ। ਗੁਰਮਤ ਕਰਮ ਫਿਲਾਸਫੀ ਦੀਆਂ ਗੱਲਾਂ ਨੇ। ਹਾਂਜੀ। ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚੋਂ ਨਿਰਮਲਾ ਤੇ ਉਦਾਸੀ ਪਰੰਪਰਾਵਾਂ ਦਾ ਗਿਆਨ ਤੇ ਨਾਲ ਹੀ ਗੁਰੂੜ ਪੁਰਾਣ ਤੇ ਵਿਦਾਂਤ ਦਰਸ਼ਨ ਦੀਆਂ ਗਹਿਰਾਈਆਂ ਵੀ। ਬਿਲਕੁਲ। ਤੇ ਆਪਣਾ ਮਕਸਦ ਇੱਥੇ ਕੋਈ ਡਰਾਉਣਾ ਨਹੀਂ ਬਲਕਿ ਇੱਕ ਤਰ੍ਹਾਂ ਨਾਲ ਆਤਮਾ ਦੇ ਸਫ਼ਰ ਦੀ ਪੜਚੋਲ ਕਰਨਾ ਹੈ। ਹਾਂ, ਇੱਕ ਜਾਸੂਸ ਵਾਂਗ। ਹਾਂ, ਇੱਕ ਜਾਸੂਸ ਵਾਂਗ। ਆਪਾਂ ਇਸ ਗੱਲ ਦੀਆਂ ਪਰਤਾਂ ਖੋਲਾਂਗੇ ਕਿ ਸਾਡੇ ਕਰਮਾਂ ਦਾ ਇਹ ਪੂਰਾ ਸਿਸਟਮ ਕਿਵੇਂ ਚੱਲਦਾ ਹੈ, ਸਾਡੀ ਆਪਣੀ ਹੋਂਦ ਅਸਲ ਵਿੱਚ ਕੀ ਹੈ, ਤੇ ਫਿਰ ਮੌਤ ਤੋਂ ਪੁਨਰ ਜਨਮ ਤੱਕ ਦਾ ਸਫ਼ਰ ਉਹ ਕਿਹੋ ਜਿਹਾ ਹੁੰਦਾ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ। ਹਾਂਜੀ ਠੀਕ ਹੈ, ਤਾਂ ਸਭ ਤੋਂ ਪਹਿਲਾਂ ਕਰਮ। ਹਾਂਜੀ। ਮੈਨੂੰ ਲੱਗਦਾ ਇਸ ਨੂੰ ਸਮਝਣ ਲਈ ਉਹ ਬੈਂਕ ਖਾਤੇ ਵਾਲੀ ਮਿਸਾਲ ਸਭ ਤੋਂ ਵਧੀਆ ਹੈ। ਹਾਂ, ਬਹੁਤ ਵਧੀਆ। ਮੰਨ ਲਓ ਕਿ ਇਸ ਜਨਮ ਤੋਂ ਪਹਿਲਾਂ ਸਾਡੇ ਖਾਤੇ ਵਿੱਚ ਕੁੱਲ 100 ਕਰਮ ਜਮ੍ਹਾਂ ਸਨ। ਠੀਕ ਹੈ। ਪਰ ਫਿਰ ਬਾਕੀ 75 ਦਾ ਕੀ ਹੁੰਦਾ ਹੈ? ਉਹ ਕਿੱਥੇ ਜਾਂਦੇ ਨੇ? ਇਹ ਬਹੁਤ ਵਧੀਆ ਸਵਾਲ ਹੈ ਤੇ ਇੱਥੇ ਹੀ ਮਤਲਬ ਕਰਮਾਂ ਦੀਆਂ ਵੱਖ-ਵੱਖ ਕਿਸਮਾਂ ਸਾਹਮਣੇ ਆਉਂਦੀਆਂ ਨੇ। ਉਹ 25 ਕਰਮ ਜਿਨ੍ਹਾਂ ਦਾ ਫਲ ਇਸ ਜੀਵਨ ਵਿੱਚ ਮਿਲਣਾ ਤੈਅ ਹੈ, ਉਹਨਾਂ ਨੂੰ ਕਹਿੰਦੇ ਨੇ ਪ੍ਰਾਲਬਧ ਕਰਮ। ਪ੍ਰਾਲਬਧ। ਹਾਂ, ਇਹ ਤੁਹਾਡੀ ਇਸ ਜੀਵਨ ਦੀ ਕਿਸਮਤ ਹੈ, ਤੁਹਾਡੇ ਮੱਥੇ ਤੇ ਲਿਖਿਆ ਲੇਖ, ਜਿਵੇਂ ਕੁਰਬਾਨੀ ਕਹਿੰਦੀ ਹੈ। ਹਾਂ, ਲੇਖ ਨ ਮਿਟੇ ਹੈ ਸਖੀ। ਜੋ ਲਿਖਿਆ ਕਰਤਾਰ, ਯਾਨੀ ਕਿ ਬਦਲਿਆ ਨਹੀਂ ਜਾ ਸਕਦਾ। ਇੱਕ ਮਿੰਟ। ਜੇਕਰ ਮੇਰੇ ਪ੍ਰਾਲਬਧ ਕਰਮ ਪਹਿਲਾਂ ਤੋਂ ਹੀ ਤੈਅ ਨੇ, ਫਿਰ ਮੇਰੀ ਆਜ਼ਾਦ ਇੱਛਾ ਮਤਲਬ ਫ੍ਰੀ ਵਿਲ ਉਹ ਕਿੱਥੇ ਹੈ? ਕੀ ਮੈਂ ਸਿਰਫ ਇੱਕ ਕਠਪੁਤਲੀ ਹਾਂ ਜੋ ਪਹਿਲਾਂ ਤੋਂ ਲਿਖੀ ਕਹਾਣੀ ਤੇ ਚੱਲ ਰਿਹਾ ਹੈ? ਨਹੀਂ, ਬਿਲਕੁਲ ਨਹੀਂ। ਇਹੀ ਤਾਂ ਸਭ ਤੋਂ ਦਿਲਚਸਪ ਨੁਕਤਾ ਹੈ। ਅੱਛਾ। ਪ੍ਰਾਲਬਧ ਕਰਮ ਤੁਹਾਡੇ ਹਾਲਾਤ ਤੈਅ ਕਰਦੇ ਨੇ, ਤੁਹਾਡੀ ਪ੍ਰਤੀਕਿਰਿਆ ਨਹੀਂ। ਕਿਸਮਤ ਵਿੱਚ ਸੂਲੀ ਲਿਖੀ ਸੀ, ਪਰ ਗੁਰੂ ਨਾਨਕ ਦੇਵ ਜੀ ਦੀ ਸੰਗਤ ਕਰਕੇ ਉਹ ਸਜ਼ਾ ਸਿਰਫ ਇੱਕ ਕੰਡੇ ਦੀ ਚੋਭ ਵਿੱਚ ਬਦਲ ਗਈ। ਵਾਹ। ਕਾਨੂੰਨ ਨੇ ਟੁੱਟਿਆ, ਫਲ ਮਿਲਿਆ, ਪਰ ਨਾਮ ਬਾਣੀ ਦੇ ਅਭਿਆਸ ਨੇ ਉਸ ਦਾ ਅਸਰ ਬਹੁਤ ਘੱਟ ਕਰ ਦਿੱਤਾ। ਮਤਲਬ ਅਸਲ ਆਜ਼ਾਦੀ ਹਾਲਾਤਾਂ ਵਿੱਚ ਨਹੀਂ ਬਲਕਿ ਸਾਡੀ ਪ੍ਰਤੀਕਿਰਿਆ ਵਿੱਚ ਹੈ। ਬਿਲਕੁਲ। ਠੀਕ ਹੈ, ਗੱਲ ਪੱਲੇ ਪੈ ਗਈ। ਤਾਂ ਫਿਰ ਉਹ ਜਿਹੜੇ ਬਾਕੀ 75 ਕਰਮ ਬੈਂਕ ਖਾਤੇ ਵਿੱਚ ਪਏ ਸੀ ਉਹ ਕੀ ਹੋਏ? ਉਹਨਾਂ ਨੂੰ ਸੰਚਿਤ ਕਰਮ ਕਿਹਾ ਜਾਂਦਾ ਹੈ। ਇਹ ਤੁਹਾਡਾ ਜਨਮਾਂ ਦਾ ਇਕੱਠਾ ਹੋਇਆ ਮਤਲਬ ਕਰਮਾਂ ਦਾ ਬੈਲੈਂਸ ਹੈ। ਅੱਛਾ। ਤੇ ਖੁਸ਼ਖਬਰੀ ਇਹ ਹੈ ਕਿ ਇਸ ਬੈਲੈਂਸ ਨੂੰ ਨਾਮ ਅਭਿਆਸ, ਸੇਵਾ ਤੇ ਭਗਤੀ ਦੀ ਅੱਗ ਨਾਲ ਸਾੜਿਆ ਜਾ ਸਕਦਾ ਹੈ। ਮਤਲਬ ਖਤਮ ਕੀਤਾ ਜਾ ਸਕਦਾ ਹੈ? ਹਾਂ, ਪੂਰੀ ਤਰ੍ਹਾਂ। ਜਦੋਂ ਗੁਰਬਾਣੀ ਕਹਿੰਦੀ ਹੈ ਗੁਰ ਕਾ ਸ਼ਬਦ ਕਾਟੇ ਕੁੱਟ ਕਰਮ, ਤਾਂ ਉਹ ਇਸੇ ਸੰਚਿਤ ਕਰਮਾਂ ਦੇ ਭੰਡਾਰ ਦੀ ਗੱਲ ਕਰ ਰਹੀ ਹੈ। ਮਤਲਬ ਮੇਰਾ ਕਰਮਾਂ ਦਾ ਬੈਂਕ ਖਾਤਾ ਤਾਂ ਫਿਰ ਓਵਰਡਰਾਫਟ ਵਿੱਚ ਹੀ ਚੱਲ ਰਿਹਾ ਹੋਣਾ। ਖੈਰ, ਤੇ ਉਹ ਕਰਮ ਜੋ ਅਸੀਂ ਹੁਣ ਇਸ ਪਲ ਵਿੱਚ ਕਰ ਰਹੇ ਹਾਂ, ਜਿਵੇਂ ਆਪਾਂ ਇਹ ਗੱਲਬਾਤ ਕਰ ਰਹੇ ਹਾਂ, ਹਾਂ, ਉਹਨਾਂ ਨੂੰ ਕਹਿੰਦੇ ਨੇ ਕਿਰਿਆਮਾਨ ਕਰਮ। ਕਿਰਿਆਮਾਨ ਯਾਨੀ ਮੌਜੂਦਾ ਕਰਮ। ਇੱਥੇ ਹੀ ਤੁਹਾਡੀ ਆਜ਼ਾਦ ਇੱਛਾ ਸਭ ਤੋਂ ਵੱਧ ਕੰਮ ਕਰਦੀ ਹੈ। ਜਿਵੇਂ ਸਰੋਤਾਂ ਵਿੱਚ ਉਦਾਹਰਨ ਹੈ ਕਿ ਪ੍ਰਲਬਧ ਕਰਮਾਂ ਕਰਕੇ ਕੋਈ ਗਰੀਬ ਹੋ ਸਕਦਾ ਹੈ, ਇਹ ਉਸਦੇ ਹਾਲਾਤ ਹੋ ਗਏ। ਠੀਕ। ਪਰ ਜੇ ਉਹ ਉਸ ਗਰੀਬੀ ਵਿੱਚ ਇਮਾਨਦਾਰੀ ਨਾਲ ਮਿਹਨਤ ਕਰਦਾ ਹੈ ਜਾਂ ਚੋਰੀ ਕਰਨਾ ਸ਼ੁਰੂ ਕਰ ਦਿੰਦਾ ਹੈ, ਇਹ ਉਸਦਾ ਕਿਰਿਆਮਾਨ ਕਰਮ ਹੈ। ਤੇ ਉਸਦੀ ਇਹ ਚੋਣ ਹੀ ਉਸਦੇ ਭਵਿੱਖ ਦੇ ਕਰਮ ਬਣਾਉਂਦੀ ਹੈ, ਜਿਨ੍ਹਾਂ ਨੂੰ ਆਗਾਮੀ ਕਰਮ ਕਿਹਾ ਜਾਂਦਾ ਹੈ। ਤਾਂ ਇਹ ਇੱਕ ਪੂਰਾ ਚੱਕਰ ਹੈ। ਪਿਛਲੇ ਕਰਮ ਹਾਲਾਤ ਬਣਾਉਂਦੇ ਹਨ ਤੇ ਅੱਜ ਦੇ ਕਰਮ ਭਵਿੱਖ। ਸਿਸਟਮ ਬਹੁਤ ਤਰਕਪੂਰਨ ਲੱਗਦਾ ਹੈ। ਪਰ ਇਸ ਨਾਲ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ। ਇਹ ਮੈਂ ਕੌਣ ਹੈ ਜੋ ਇਹ ਸਭ ਅਨੁਭਵ ਕਰਦਾ ਹੈ? ਕੀ ਇਹ ਸਿਰਫ ਸਾਡਾ ਹੱਡ-ਮਾਸ ਦਾ ਸਰੀਰ ਹੈ? ਨਹੀਂ, ਇਹ ਤਾਂ ਸਿਰਫ ਬਾਹਰੀ ਖੋਲ ਹੈ। ਵੇਦਾਂਤ ਤੇ ਨਿਰਮਲਾ ਪਰੰਪਰਾਵਾਂ ਅਨੁਸਾਰ ਸਾਡੀ ਹੋਂਦ ਬਹੁਤ ਗੁੰਝਲਦਾਰ ਹੈ। ਐਵੇਂ ਸਮਝੋ ਜਿਵੇਂ ਕੰਪਿਊਟਰ ਹੁੰਦਾ। ਅੱਛਾ, ਕੰਪਿਊਟਰ ਵਾਂਗ। ਹਾਂ, ਸਾਡੇ 3 ਮੁੱਖ ਸਰੀਰ ਨੇ। ਪਹਿਲਾ ਹੈ ਸਥੂਲ ਸਰੀਰ। ਇਹ ਤੁਹਾਡਾ ਹਾਰਡਵੇਅਰ ਹੈ, ਮੋਨੀਟਰ, ਕੀਬੋਰਡ, ਸਭ ਕੁਝ। ਹਾਂਜੀ। ਇਹ 5 ਤੱਤਾਂ ਤੋਂ ਬਣਿਆ, ਜਨਮ ਲੈਂਦਾ, ਬਿੱਡਾ ਹੁੰਦਾ ਤੇ ਮਰ ਜਾਂਦਾ ਹੈ। ਮੌਤ ਵੇਲੇ ਇਹ ਹਾਰਡਵੇਅਰ ਪਿੱਛੇ ਹੀ ਰਹਿ ਜਾਂਦਾ ਹੈ। ਠੀਕ ਹੈ, ਸਥੂਲ ਸਰੀਰ ਤਾਂ ਇੱਥੇ ਹੀ ਰਹਿ ਗਿਆ। ਫਿਰ ਅਸੀਂ ਅਸਲ ਵਿੱਚ ਕੀ ਹਾਂ ਜੋ ਅੱਗੇ ਜਾਂਦਾ ਹੈ? ਸਾਡੀਆਂ ਯਾਦਾਂ, ਸਾਡਾ ਸੁਭਾਅ, ਸੁਪਨੇ, ਇਹ ਸਭ ਕਿੱਥੇ ਜਾਂਦਾ ਹੈ? ਉਹ ਸਭ ਕੁਝ ਹੁੰਦਾ ਹੈ ਦੂਜੇ ਸਰੀਰ ਵਿੱਚ, ਜਿਸ ਨੂੰ ਸੂਖਮ ਸਰੀਰ ਕਹਿੰਦੇ ਨੇ। ਸੂਖਮ ਸਰੀਰ? ਹਾਂ, ਇਹ ਕੰਪਿਊਟਰ ਦਾ ਸੌਫਟਵੇਅਰ ਹੈ। ਤੁਹਾਡੀ ਵਿੰਡੋਜ਼, ਤੁਹਾਡੇ ਪ੍ਰੋਗਰਾਮ, ਤੁਹਾਡੀਆਂ ਸਾਰੀਆਂ ਫਾਈਲਾਂ। ਇਹ ਅਦਿੱਖ ਹੈ ਪਰ ਅਸਲੀ ਕੰਮ ਇਹੀ ਕਰਦਾ ਹੈ। ਅੱਛਾ। ਇਸ ਵਿੱਚ ਮਨ, ਬੁੱਧੀ, ਹਉਮੈ, 5 ਪ੍ਰਾਣ ਤੇ ਗਿਆਨ ਤੇ ਕਰਮ ਇੰਦਰੀਆਂ ਦੀਆਂ ਸੂਖਮ ਸ਼ਕਤੀਆਂ ਹੁੰਦੀਆਂ ਨੇ। ਮਤਲਬ ਜਦੋਂ ਅਸੀਂ ਸੁਪਨਾ ਦੇਖਦੇ ਹਾਂ, ਤਾਂ ਸਥੂਲ ਸਰੀਰ ਤਾਂ ਬਿਸਤਰ ਤੇ ਪਿਆ ਹੁੰਦਾ ਹੈ, ਪਰ ਅਨੁਭਵ ਸੂਖਮ ਸਰੀਰ ਕਰ ਰਿਹਾ ਹੁੰਦਾ ਹੈ। ਬਿਲਕੁਲ। ਤੇ ਮੌਤ ਤੋਂ ਬਾਅਦ ਆਤਮਾ ਇਸੇ ਸੌਫਟਵੇਅਰ ਨੂੰ ਨਾਲ ਲੈ ਕੇ ਅੱਗੇ ਜਾਂਦੀ ਹੈ।
ਇਸ ਸੂਖਮ ਸਰੀਰ ਵਾਲੀ ਗੱਲ ਬਹੁਤ ਹੈਰਾਨ ਕਰਦੀ ਹੈ। ਹਾਂ। ਤਾਂ ਇਸ ਦਾ ਮਤਲਬ ਇਹ ਹੋਇਆ ਕਿ ਜਦੋਂ ਅਸੀਂ ਕਹਿੰਦੇ ਹਾਂ ਮੇਰਾ ਦਿਲ ਟੁੱਟ ਗਿਆ, ਤਾਂ ਉਹ ਦੁੱਖ ਅਸਲ ਵਿੱਚ ਸਾਡੇ ਸੂਖਮ ਸਰੀਰ ਵਿੱਚ ਮਹਿਸੂਸ ਹੁੰਦਾ ਹੈ। ਬਿਲਕੁਲ ਸਹੀ। ਤੇ ਫਿਰ ਇਹ ਸੌਫਟਵੇਅਰ ਦਾ ਬੈਕਅਪ ਕਿੱਥੇ ਹੈ? ਉਹ ਹੈ ਤੀਜਾ ਸਰੀਰ, ਕਾਰਨ ਸਰੀਰ। ਕਾਰਨ ਸਰੀਰ। ਹਾਂ, ਇਹ ਤੁਹਾਡੀ ਹਾਰਡ ਡਰਾਈਵ ਜਾਂ ਕਲਾਊਡ ਸਟੋਰੇਜ ਹੈ, ਜਿੱਥੇ ਜਨਮਾਂ ਦੇ ਸਾਰੇ ਕਰਮਾਂ ਦੇ ਸੰਸਕਾਰ, ਮਤਲਬ ਡੂੰਘੇ ਪ੍ਰਭਾਵ, ਬੀਜ ਦੇ ਰੂਪ ਵਿੱਚ ਪਏ ਨੇ। ਓਹ, ਹਰ ਨਵੇਂ ਜਨਮ ਵਿੱਚ ਇਸੇ ਹਾਰਡ ਡਰਾਈਵ ਤੋਂ ਤੁਹਾਡਾ ਸੂਖਮ ਤੇ ਸਥੂਲ ਸਰੀਰ ਤਿਆਰ ਹੁੰਦਾ ਹੈ। ਤਾਂ ਜਦੋਂ ਤੱਕ ਇਹ ਕਾਰਨ ਸਰੀਰ, ਇਹ ਹਾਰਡ ਡਰਾਈਵ ਹੈ, ਉਦੋਂ ਤੱਕ ਜਨਮ ਮਰਨ ਦਾ ਚੱਕਰ ਚੱਲਦਾ ਰਹੇਗਾ। ਬਿਲਕੁਲ। ਇਹ ਤਾਂ ਪਿਆਜ਼ ਦੀਆਂ ਪਰਤਾਂ ਵਾਂਗ ਹੋ ਗਿਆ ਕਿ ਇਸ ਤੋਂ ਵੀ ਡੂੰਘੀਆਂ ਪਰਤਾਂ ਹਨ। ਹਾਂ, ਇਹਨਾਂ 3 ਸਰੀਰਾਂ ਨੂੰ ਹੋਰ ਵਿਸਥਾਰ ਨਾਲ ਸਮਝਣ ਲਈ 5 ਪਰਤਾਂ ਯਾਨੀ ਕੋਸ਼ ਦਾ ਜ਼ਿਕਰ ਆਉਂਦਾ ਹੈ। ਕੋਸ਼। ਹਾਂ, ਕੋਸ਼। ਪਹਿਲਾ ਹੈ ਅਨਮੈ ਕੋਸ਼, ਭੋਜਨ ਦੀ ਪਰਤ। ਇਹ ਸਾਡਾ ਸਥੂਲ ਸਰੀਰ ਹੈ। ਅੱਛਾ, ਭੋਜਨ ਵਾਲਾ। ਹਾਂ, ਇਸੇ ਲਈ ਤਾਂ ਕਹਿੰਦੇ ਨੇ ਕਿ ਜੇਕਰ ਤੁਸੀਂ 버ਗਰ, ਮੋਮੋਜ਼ ਵਰਗੀਆਂ ਚੀਜ਼ਾਂ ਖਾ ਰਹੇ ਹੋ ਤਾਂ ਧਿਆਨ ਉਸ ਤਰ੍ਹਾਂ ਨਹੀਂ ਲੱਗੇਗਾ ਜਿਵੇਂ ਸਾਤਵਿਕ ਆਹਾਰ ਖਾਣ ਵਾਲੇ ਦਾ ਲੱਗਦਾ। ਕਿਉਂਕਿ ਹਾਰਡਵੇਅਰ ਹੀ ਉਸ ਚੀਜ਼ ਤੋਂ ਬਣਿਆ। ਬਿਲਕੁਲ, ਸੂਖਮ ਸਰੀਰ ਬਣਾਉਂਦੇ ਨੇ। ਤੇ ਪੰਜਵਾਂ, ਸਭ ਤੋਂ ਅੰਦਰਲਾ, ਆਨੰਦਮਈ ਕੋਸ਼, ਪਰਮ ਸੁਖ ਦੀ ਪਰਤ। ਹਾਂ, ਉਹ ਕਾਰਨ ਸਰੀਰ ਨਾਲ ਜੁੜਿਆ ਹੋਇਆ ਹੈ। ਠੀਕ ਹੈ, ਤਾਂ ਅਸੀਂ ਕਰਮਾਂ ਦਾ ਬੈਕਗ੍ਰਾਉਂਡ ਚੈੱਕ ਕਰ ਲਿਆ ਤੇ ਆਤਮਾ ਦੀ ਗੱਡੀ ਯਾਨੀ 3 ਸ਼ਰੀਰਾਂ ਨੂੰ ਵੀ ਸਮਝ ਲਿਆ। ਹੁਣ ਆਉਂਦੇ ਹਾਂ ਮੁੱਖ ਘਟਨਾ ਤੇ। ਮੌਤ ਦੇ ਪਲ ਤੇ ਅਸਲ ਵਿੱਚ ਕੀ ਹੁੰਦਾ ਹੈ? ਦੇਖੋ, ਮੌਤ ਦੇ ਸਮੇਂ ਜੀਵਨ ਸ਼ਕਤੀ ਯਾਨੀ ਪ੍ਰਾਣ ਸਰੀਰ ਦੇ ਬਾਹਰੀ ਹਿੱਸਿਆਂ ਜਿਵੇਂ ਹੱਥਾਂ ਪੈਰਾਂ ਤੋਂ ਅੰਦਰ ਵੱਲ ਖਿੱਚੀ ਜਾਣ ਲੱਗ ਜਾਂਦੀ ਹੈ। ਇਸੇ ਕਰਕੇ ਸਰੀਰ ਠੰਡਾ ਹੋਣ ਲੱਗ ਜਾਂਦਾ ਹੈ। ਹਾਂ, ਤੇ ਦਰਦ ਦਾ ਅਹਿਸਾਸ ਵੀ ਖਤਮ ਹੋ ਜਾਂਦਾ ਹੈ। ਅਖੀਰ ਵਿੱਚ ਆਤਮਾ ਆਪਣੇ ਸੂਖਮ ਸਰੀਰ ਸਮੇਤ ਵਿਅਕਤੀ ਦੇ ਕਰਮਾਂ ਅਨੁਸਾਰ ਕਿਸੇ ਖਾਸ ਦਰਵਾਜ਼ੇ ਤੋਂ ਬਾਹਰ ਨਿਕਲਦੀ ਹੈ। ਜਿਵੇਂ ਮੂੰਹ, ਅੱਖਾਂ ਹਾਂ, ਜਾਂ ਉੱਚ ਕੋਟੀ ਦੇ ਯੋਗੀਆਂ ਲਈ ਸਿਰ ਦੇ ਸਿਖਰ ਤੇ ਬ੍ਰਹਮਰੰਧਰ ਤੋਂ। ਤੇ ਬਾਹਰ ਨਿਕਲਣ ਤੋਂ ਤੁਰੰਤ ਬਾਅਦ ਕੀ ਹੁੰਦਾ ਹੈ? ਕੀ ਹੁੰਦਾ ਹੈ ਕਿ ਸਭ ਹਨੇਰਾ ਹੋ ਜਾਂਦਾ ਹੈ? ਨਹੀਂ, ਸਰੋਤਾਂ ਅਨੁਸਾਰ ਬਿਲਕੁਲ ਉਲਟ ਹੁੰਦਾ ਹੈ। ਸਰੀਰ ਛੱਡਣ ਤੋਂ ਬਾਅਦ ਆਤਮਾ ਨੂੰ ਇੱਕਦਮ ਹਲਕਾਪਣ ਮਹਿਸੂਸ ਹੁੰਦਾ। ਉਹ ਹੁਣ ਗੁਰੁਤਵਾਕਰਸ਼ਣ ਦੇ ਨਿਯਮਾਂ ਤੋਂ ਮੁਕਤ ਹੈ। ਅੱਛਾ। ਉਹ ਅਕਸਰ ਆਪਣੇ ਮ੍ਰਿਤਕ ਸਰੀਰ ਦੇ ਆਲੇ-ਦੁਆਲੇ ਹੀ ਰਹਿੰਦੀ ਹੈ। ਆਪਣੇ ਪਰਿਵਾਰ ਨੂੰ ਰੋਂਦਿਆਂ ਦੇਖਦੀ ਹੈ ਤੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਕੋਈ ਸੁਣ ਨਹੀਂ ਸਕਦਾ। ਔਖਾ ਸਮਾਂ ਹੋਵੇਗਾ। ਬਹੁਤ। ਤੇ ਉਸੇ ਪਲ ਪੂਰੀ ਜ਼ਿੰਦਗੀ ਇੱਕ ਫਿਲਮ ਵਾਂਗ, ਇੱਕ ਫਲੈਸ਼ ਵਿੱਚ ਅੱਖਾਂ ਸਾਹਮਣੇ ਘੁੰਮ ਜਾਂਦੀ ਹੈ। ਪਰ ਇੱਥੇ ਇੱਕ ਸਵਾਲ ਹੈ ਜੋ ਹਮੇਸ਼ਾ ਮੇਰੇ ਮਨ ਵਿੱਚ ਆਉਂਦਾ ਹੈ। ਹਾਂਜੀ, ਪੁੱਛੋ। ਜੇ ਭੌਤਿਕ ਸਰੀਰ ਨਹੀਂ ਹੈ, ਦਿਮਾਗ ਨਹੀਂ, ਨਾੜੀ ਤੰਤਰ ਯਾਨੀ ਨਰਵਸ ਸਿਸਟਮ ਨਹੀਂ ਹੈ, ਤਾਂ ਆਤਮਾ ਪਰਲੋਕ ਵਿੱਚ ਦੁੱਖ ਜਾਂ ਸੁੱਖ ਮਹਿਸੂਸ ਕਿਵੇਂ ਕਰਦੀ ਹੈ? ਇਹ ਬਹੁਤ ਹੀ ਮਹੱਤਵਪੂਰਨ ਸਵਾਲ ਹੈ। ਸਰੋਤ ਦੱਸਦੇ ਨੇ ਕਿ ਇਸ ਦੇ ਲਈ ਇੱਕ ਖਾਸ ਅਸਥਾਈ ਸਰੀਰ ਬਣਾਇਆ ਜਾਂਦਾ ਹੈ। ਅਸਥਾਈ? ਹਾਂ, ਜਿਸ ਨੂੰ ਯਾਤਨਾ ਸਰੀਰ ਕਿਹਾ ਜਾਂਦਾ ਹੈ, ਯਾਨੀ ਉਹ ਸਰੀਰ ਜੋ ਭੋਗਦਾ ਹੈ। ਇਹ ਸਰੀਰ ਸਾਡੇ ਭੌਤਿਕ ਸਰੀਰ ਨਾਲੋਂ ਹਜ਼ਾਰਾਂ ਗੁਣਾ ਵੱਧ ਸੰਵੇਦਨਸ਼ੀਲ ਹੁੰਦਾ ਹੈ। ਹਜ਼ਾਰਾਂ ਗੁਣਾ? ਹਾਂ, ਸੁਪਨੇ ਦੀ ਮਿਸਾਲ ਲਓ। ਸੁਪਨੇ ਵਿੱਚ ਜੇ ਕੋਈ ਸ਼ੇਰ ਪਿੱਛੇ ਪੈ ਜਾਵੇ ਤਾਂ ਡਰ, ਦਿਲ ਦੀ ਧੜਕਣ, ਪਸੀਨਾ ਸਭ ਅਸਲੀ ਲੱਗਦਾ ਹੈ ਨਾ? ਹਾਂ, ਬਿਲਕੁਲ। ਭਾਵੇਂ ਤੁਹਾਡਾ ਭੌਤਿਕ ਸਰੀਰ ਸ਼ਾਂਤੀ ਨਾਲ ਸੁੱਤਾ ਪਿਆ ਹੈ, ਯਾਤਨਾ ਸਰੀਰ ਉਸ ਸੁਪਨੇ ਦੇ ਅਨੁਭਵ ਨੂੰ ਹਜ਼ਾਰਾਂ ਗੁਣਾ ਵਧਾ ਦਿੰਦਾ ਹੈ, ਤਾਂ ਜੋ ਕਰਮਾਂ ਦਾ ਫਲ ਪੂਰੀ ਤੀਵਰਤਾ ਨਾਲ ਮਹਿਸੂਸ ਹੋ ਸਕੇ। ਮਤਲਬ ਭੌਤਿਕ ਸਰੀਰ ਦੀਆਂ ਸੀਮਾਵਾਂ ਤੋਂ ਬਿਨਾਂ ਅਨੁਭਵ ਹੋਰ ਵੀ ਸਿੱਧਾ ਤੇ ਗਹਿਰਾ ਹੁੰਦਾ ਹੈ। ਬਿਲਕੁਲ। ਤੇ ਇਸ ਸਫ਼ਰ ਵਿੱਚ ਇੱਕ ਬਹੁਤ ਹੀ ਭਿਆਨਕ ਪੜਾਅ ਆਂਦਾ ਹੈ, ਜਿਸ ਦਾ ਜ਼ਿਕਰ ਗਰੁੜ ਪੁਰਾਣ ਤੇ ਸੂਰਜ ਗ੍ਰੰਥ ਵਿੱਚ ਹੈ। ਉਹ ਕੀ? ਵੈਤਰਨੀ ਨਦੀ। ਪਾਪੀ ਰੂਹਾਂ ਲਈ ਇਹ ਨਦੀ ਲਹੂ, ਪਾਕ, ਮਲ-ਮੂਤਰ ਤੇ ਹੱਡੀਆਂ ਨਾਲ ਭਰੀ ਹੋਈ ਹੈ, ਜਿਸ ਵਿੱਚ ਮਾਂਸ ਖਾਣ ਵਾਲੇ ਜੀਵ ਹਮਲਾ ਕਰਦੇ ਨੇ। ਓਹ! ਜਦਕਿ ਧਰਮੀ ਆਤਮਾਵਾਂ ਲਈ ਇਹੀ ਨਦੀ ਦੁੱਧ ਤੇ ਅੰਮ੍ਰਿਤ ਵਾਂਗ ਦਿਖਾਈ ਦਿੰਦੀ ਹੈ। ਤੇ ਇਸ ਨੂੰ ਪਾਰ ਕਿਵੇਂ ਕੀਤਾ ਜਾਂਦਾ ਹੈ? ਪੁਰਾਣਾ ਵਿੱਚ ਲਿਖਿਆ ਹੈ ਕਿ ਜਿਨ੍ਹਾਂ ਨੇ ਗਊ ਦਾਨ ਕੀਤਾ ਹੋਵੇ, ਉਹ ਗਊ ਦੀ ਪੂਛ ਫੜ ਕੇ ਪਾਰ ਕਰ ਲੈਂਦੇ ਨੇ। ਅੱਛਾ, ਦਾਨ ਪੁੰਨ ਦੀ ਮਹੱਤਤਾ। ਹਾਂ। ਪਰ ਗੁਰਮਤ ਤੇ ਨਿਰਮਲਾ ਪਰੰਪਰਾਵਾਂ ਵਿੱਚ ਸਭ ਤੋਂ ਉੱਤਮ ਬੇੜੀ ਗੁਰੂ ਦੇ ਸ਼ਬਦ ਨੂੰ ਹੀ ਮੰਨਿਆ ਗਿਆ ਹੈ। ਸ਼ਬਦ ਦੀ ਕਮਾਈ ਕਰਨ ਵਾਲੇ ਲਈ ਇਹ ਭਿਆਨਕ ਨਦੀ ਇੱਕ ਛੋਟੇ ਜਿਹੇ ਪਾਣੀ ਦੇ ਟੋਏ ਵਾਂਗ ਬਣ ਜਾਂਦੀ ਹੈ। ਠੀਕ ਹੈ। ਇਸ ਨਦੀ ਨੂੰ ਪਾਰ ਕਰਨ ਤੋਂ ਬਾਅਦ ਫਿਰ ਕੀ ਫੈਸਲਾ ਹੁੰਦਾ ਹੈ? ਸਵਰਗ ਜਾਂ ਨਰਕ? ਜਾਂ ਇਹ ਇੰਨਾ ਸਿੱਧਾ ਨਹੀਂ ਹੈ? ਨਹੀਂ, ਇਹ ਇੰਨਾ ਸਿੱਧਾ ਨਹੀਂ ਹੈ। ਇੱਥੇ 2 ਵੱਖਰੀਆਂ ਮੰਜ਼ਿਲਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਸਵਰਗ ਤੇ ਮੋਕਸ਼। ਹਾਂ, ਲੋਕ ਅਕਸਰ ਇਹਨਾਂ ਨੂੰ ਇੱਕੋ ਚੀਜ਼ ਸਮਝ ਲੈਂਦੇ ਨੇ। ਹਾਂ, ਪਰ ਇਹ ਬਹੁਤ ਵੱਖਰੇ ਨੇ। ਕੀ ਫਰਕ ਹੈ ਇਹਨਾਂ ਵਿੱਚ? ਸਵਰਗ ਨੂੰ ਸਮਝੋ ਇੱਕ ਸ਼ਾਨਦਾਰ 5 ਸਿਤਾਰਾ ਹੋਟਲ ਵਿੱਚ ਛੁੱਟੀਆਂ ਮਨਾਉਣ ਵਾਂਗ। ਠੀਕ ਹੈ। ਇਹ ਮਾਇਆ ਦੇ ਦਾਇਰੇ ਦੇ ਅੰਦਰ ਹੀ ਹੈ। ਇੱਥੇ ਆਤਮਾ ਆਪਣੇ ਚੰਗੇ ਕਰਮਾਂ ਦਾ ਫਲ ਭੋਗਦੀ ਹੈ। ਪਰ
ਪਰ ਜਦੋਂ ਤੁਹਾਡੇ ਪੁੰਨ ਦਾ ਕ੍ਰੈਡਿਟ ਕਾਰਡ ਦਾ ਬੈਲੈਂਸ ਖਤਮ ਹੋ ਜਾਂਦਾ ਤਾਂ ਤੁਹਾਨੂੰ ਚੈੱਕਆਊਟ ਕਰਕੇ ਵਾਪਸ ਧਰਤੀ ਤੇ ਜਨਮ ਲੈਣਾ ਪੈਂਦਾ ਹੈ। ਅੱਛਾ, ਤਾਂ ਇਹ ਅਸਥਾਈ ਹੈ। ਫਿਰ ਮੋਕਸ਼ ਕੀ ਹੈ? ਮੋਕਸ਼, ਜਿਸ ਨੂੰ ਵੈਕੁੰਠ ਜਾਂ ਸੱਚਖੰਡ ਵੀ ਕਹਿੰਦੇ ਨੇ, ਉਹ ਹੋਟਲ ਵਿੱਚ ਛੁੱਟੀਆਂ ਮਨਾਉਣਾ ਨਹੀਂ, ਬਲਕਿ ਆਪਣੇ ਘਰ ਵਾਪਸ ਜਾਣਾ ਹੈ। ਘਰ ਵਾਪਸ ਜਾਣਾ? ਹਾਂ, ਪਰਮਾਤਮਾ ਨਾਲ ਸਥਾਈ ਮਿਲਾਪ। ਇਹ ਇੰਦਰੀਆਂ ਦੇ ਸੁੱਖ ਬਾਰੇ ਨਹੀਂ, ਬਲਕਿ ਸਦੀਵੀ ਆਨੰਦ ਤੇ ਜਨਮ ਮਰਨ ਦੇ ਚੱਕਰ ਤੋਂ ਪੂਰੀ ਤਰ੍ਹਾਂ ਆਜ਼ਾਦੀ ਬਾਰੇ ਹੈ। ਤੇ ਘਰ ਵਾਪਸ ਜਾਣ ਤੋਂ ਬਾਅਦ ਦੁਬਾਰਾ ਆਉਣ ਦੀ ਲੋੜ ਨਹੀਂ ਪੈਂਦੀ? ਬਿਲਕੁਲ। ਮੋਕਸ਼ ਉਦੋਂ ਮਿਲਦਾ ਹੈ ਜਦੋਂ ਤੁਹਾਡੀ ਉਹ ਹਾਰਡ ਡਰਾਈਵ ਯਾਨੀ ਕਾਰਨ ਸਰੀਰ ਪੂਰੀ ਤਰ੍ਹਾਂ ਫਾਰਮੈਟ ਹੋ ਜਾਂਦੀ ਹੈ। ਠੀਕ ਹੈ। ਤੇ ਜਿਹੜੇ ਮੋਕਸ਼ ਪ੍ਰਾਪਤ ਨਹੀਂ ਕਰਦੇ ਤੇ ਜਿਨ੍ਹਾਂ ਦਾ ਸਵਰਗ ਦਾ ਕ੍ਰੈਡਿਟ ਵੀ ਖਤਮ ਹੋ ਜਾਂਦਾ, ਉਹਨਾਂ ਦਾ ਪੁਨਰ ਜਨਮ ਕਿਵੇਂ ਹੁੰਦਾ? ਵਾਪਸੀ ਦਾ ਸਫ਼ਰ ਕਿਹੋ ਜਿਹਾ ਹੁੰਦਾ? ਜਦੋਂ ਪਰਲੋਕ ਦੇ ਕਰਮ ਭੋਗਲੇ ਜਾਂਦੇ ਨੇ ਤਾਂ ਕਾਰਨ ਸਰੀਰ ਵਿੱਚ ਬਚੀਆਂ ਇੱਛਾਵਾਂ, ਜਿਨ੍ਹਾਂ ਨੂੰ ਵਾਸਨਾਵਾਂ ਕਹਿੰਦੇ ਨੇ, ਹਾਂ, ਉਹ ਆਤਮਾ ਨੂੰ ਚੁੰਬਕ ਵਾਂਗ ਵਾਪਸ ਧਰਤੀ ਵੱਲ ਖਿਸਮਦੀਆਂ ਨੇ। ਇਹ ਇੱਕ ਬਹੁਤ ਹੀ ਸੂਖਮ ਪ੍ਰਕਿਰਿਆ ਹੈ। ਕਿਵੇਂ? ਆਤਮਾ ਪਹਿਲਾਂ ਆਕਾਸ਼ ਵਿੱਚ, ਫਿਰ ਬੱਦਲਾਂ ਰਾਹੀਂ ਮੀਂਹ ਬਣ ਕੇ ਧਰਤੀ ਤੇ ਆਉਂਦੀ ਹੈ ਤੇ ਕਿਸੇ ਅਨਾਜ ਜਾਂ ਪੌਦੇ ਵਿੱਚ ਦਾਖਲ ਹੁੰਦੀ ਹੈ। ਤੇ ਉੱਥੋਂ ਮਾਂ ਦੇ ਗਰਭ ਤੱਕ? ਹਾਂ, ਜਦੋਂ ਕੋਈ ਮਰਦ ਉਸ ਅਨਾਜ ਨੂੰ ਖਾਂਦਾ ਹੈ ਤਾਂ ਆਤਮਾ ਉਸਦੇ ਵੀਰਜ ਵਿੱਚ ਸਥਿਤ ਹੋ ਜਾਂਦੀ ਹੈ। ਅੰਤ ਵਿੱਚ ਸੰਭੋਗ ਰਾਹੀਂ ਉਹ ਮਾਂ ਦੇ ਗਰਭ ਵਿੱਚ ਪਹੁੰਚ ਜਾਂਦੀ ਹੈ, ਜਿੱਥੇ ਇੱਕ ਨਵਾਂ ਹਾਰਡਵੇਅਰ ਬਣਨਾ ਸ਼ੁਰੂ ਹੁੰਦਾ ਹੈ। ਤੇ ਅਗਲਾ ਜਨਮ ਕਿਸ ਰੂਪ ਵਿੱਚ ਹੋਵੇਗਾ, ਇਹ ਉਸਦੇ ਸੰਚਿਤ ਕਰਮਾਂ ਤੇ ਨਿਰਭਰ ਕਰਦਾ ਹੈ। ਹਾਂ, ਤੇ ਮੌਤ ਸਮੇਂ ਦੀ ਅੰਤਿਮ ਇੱਛਾ ਤੇ ਵੀ। ਤਾਂ ਇਹ ਇੱਕ ਬਹੁਤ ਹੀ ਗਹਿਰਾ, ਵਿਸਤ੍ਰਿਤ ਸਫ਼ਰ ਹੈ। ਕਰਮ ਸਾਡੀ ਕਿਸਮਤ ਦਾ ਨਕਸ਼ਾ ਕਿਵੇਂ ਬਣਾਉਂਦੇ ਨੇ, ਸਾਡੀ ਹੋਂਦ ਦੀਆਂ ਕਈ ਪਰਤਾਂ, ਮੌਤ ਤੋਂ ਬਾਅਦ ਦਾ ਤੀਬਰ ਅਨੁਭਵ ਤੇ ਅੰਤ ਵਿੱਚ ਅਸਥਾਈ ਇਨਾਮ ਤੇ ਸਥਾਈ ਮੁਕਤੀ ਵਿਚਕਾਰ ਇੱਕ ਵੱਡੀ ਚੋਣ। ਬਿਲਕੁਲ। ਤੇ ਇਸ ਸਾਰੇ ਢਾਂਚੇ ਨੂੰ ਸਮਝਣ ਦਾ ਅਸਲ ਮਕਸਦ, ਜਿਵੇਂ ਮੈਂ ਪਹਿਲਾਂ ਕਿਹਾ, ਡਰਾਉਣਾ ਨਹੀਂ, ਬਲਕਿ ਜੀਵਨ ਲਈ ਇੱਕ ਅਮਲੀ ਮਾਰਗਦਰਸ਼ਕ ਦੇਣਾ ਹੈ। ਹਾਂ, ਇੱਕ ਤਰ੍ਹਾਂ ਨਾਲ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਉਣਾ। ਹਾਂ, ਇਹ ਸਮਝਣਾ ਕਿ ਸਾਡੇ ਹਰ ਕਰਮ, ਬੋਲ ਤੇ ਵਿਚਾਰ ਦਾ ਲੇਖਾ-ਜੋਖਾ ਹੋ ਰਿਹਾ ਹੈ, ਸਾਨੂੰ ਇੱਕ ਸੁਚੇਤ ਤੇ ਧਰਮੀ ਜੀਵਨ ਜਿਉਣ ਲਈ ਪ੍ਰੇਰਿਤ ਕਰਦਾ ਹੈ। ਅੰਤ ਵਿੱਚ ਇੱਕ ਵਿਚਾਰ ਜੋ ਇਹਨਾਂ ਸਾਰੀਆਂ ਗੱਲਾਂ ਨੂੰ ਸੁਣ ਕੇ ਮਨ ਵਿੱਚ ਉੱਠਦਾ ਹੈ। ਅਸੀਂ ਗੱਲ ਕੀਤੀ ਕਿ ਸੂਖਮ ਸਰੀਰ ਮਨ, ਬੁੱਧੀ ਤੇ ਹਉਮੈ ਦਾ ਬਣਿਆ ਹੁੰਦਾ ਹੈ ਤੇ ਇਹੀ ਸਰੀਰ ਮੌਤ ਤੋਂ ਬਾਅਦ ਨਾਲ ਜਾਂਦਾ ਹੈ। ਹਾਂਜੀ। ਦੂਜੇ ਪਾਸੇ ਸਾਰੇ ਧਰਮ ਗ੍ਰੰਥ ਕਹਿੰਦੇ ਹਨ ਕਿ ਮੁਕਤੀ ਲਈ ਹਉਮੈ ਨੂੰ ਮਾਰਨਾ ਜ਼ਰੂਰੀ ਹੈ। ਹਾਂ, ਇਹ ਇੱਕ ਬਹੁਤ ਹੀ ਡੂੰਘਾ ਸਵਾਲ ਹੈ ਜੋ ਸੋਚਣ ਲਈ ਮਜਬੂਰ ਕਰਦਾ ਹੈ। ਤਾਂ ਸਵਾਲ ਇਹ ਹੈ ਕਿ ਜੇਕਰ ਹਉਮੈ ਨੂੰ ਲੈ ਕੇ ਜਾਣ ਵਾਲਾ ਸੂਖਮ ਸਰੀਰ ਮੌਤ ਤੋਂ ਬਾਅਦ ਵੀ ਕਾਇਮ ਰਹਿੰਦਾ ਹੈ, ਤਾਂ ਇਸ ਜੀਵਨ ਵਿੱਚ ਹਉਮੈ ਨੂੰ ਮਾਰਨ ਦਾ ਅਸਲ ਮਤਲਬ ਕੀ ਹੈ? ਹਾਂ, ਬਿਲਕੁਲ ਇਹੀ। ਕੀ ਸੂਖਮ ਸਰੀਰ ਦਾ ਕੋਈ ਹਿੱਸਾ ਸੱਚਮੁੱਚ ਬਦਲ ਜਾਂਦਾ ਹੈ? ਜਾਂ ਕੀ ਟੀਚਾ ਸਿਰਫ ਇੱਕ ਅਜਿਹੀ ਸ਼ੁੱਧ ਮਾਨਸਿਕ ਅਵਸਥਾ ਬਣਾਉਣਾ ਹੈ ਜੋ ਭੌਤਿਕ ਸਰੀਰ ਦੇ ਜਾਣ ਤੋਂ ਬਾਅਦ ਆਤਮਾ ਨੂੰ ਬੰਧ ਨਾ ਸਕੇ? ਇਹ ਇੱਕ ਸਵਾਲ ਹੈ ਜਿਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ।